गुड मॉर्निंग बेटा। बेटा जी करांगे भाई वीर सिंह। अगे असि राइटर दी सिर्फ कविता करदे सी, ठीक है, जिवें समा कविता भाई वीर सिंह ने लिखी है। आपां समा कविता कर चुके हैं ना, ठीक है। अगे दा सिर्फ कविता दा केंद्रीय भाव या वन मार्क्स क्वेश्चन आंदे सी, ठीक है, एमसीक्यूज दे विच या केंद्रीय भाव। बट हुण उहने जिन्नी कविता लिखी है, ठीक है, उहदे राइटर दे बारे भी डिटेल च आपां करना है, ठीक है। वह भी तुहानूं एमसीक्यूज दे विच क्वेश्चन आणगे, ठीक है। समा कविता जिहड़ा आपां कीता कि समा कविता भाई वीर सिंह दी लिखी है। उस कविता दे विच कवि ने समय की महत्ता बारे दस्या है कि समा, ठीक है, कदे भी रुकना नहीं जानता। समा बेटा अपनी चाल चलता ही रहता है। चाहे कवि ने समय दे रस्ते दे विच बहुत सारिया रुकावटा खड़िया कीतियां, पर जिहड़ा समा है उस सारिया रुकावटा नू पार करते हुए, ठीक है, सारिया हदा नू पार करते अपनी चाल चलता ही रहता है। भाव कि समय नू जिन्ना मर्जी तुसी रोकण दा कोशिश कर लो, पर समा कदे भी किसी दे कहण ते रुकदा नहीं है, ठहरदा नहीं है, ठीक है। इंसान नू ही सानू ही समय दे मुताबिक चलना चाहिए, समा साडे मुताबिक कदे भी नहीं चलता, ठीक है। जे असीं जीवन दे विच तरक्की हासिल करना चाहते हाँ, ठीक है, जां कुछ बनना चाहते हाँ, तां सानू समय दे अनुसार अपना काम करना चाहिए है, ठीक है। हुण असीं राइटर दे बारे करांगे जिन्हें कविता लिखी है। पहला असं दसांगे साहित्य दे, ठीक है, थोड़ा साहित्य दे बारे, लिटरेचर बारे दसांगे, ठीक है। साहित्य की हुंदा है, ठीक है, साहित्य दे किन्ने रूप है। साहित्य यानी कि लिटरेचर, कवि, नाटक, नावल, कहानियां जी चाहनी है, ठीक है। साहित्य दे किन्ने रूप है, दो। साहित्य दे दो रूप हैं, ठीक है, एक है वार्तक ते दूसरा है कविता। ठीक है, दूसरा है कविता। वार्तक का मुख उद्देश किसी नु कुछ समझाना है। आपा वार्तक लेख किते ना बेटा, जिवें मूड वेख्या, पिंड किता, वहमी ताया किता। उन्हां लेख दे विच आपा की पढ़िया सी, या कोई इकांगी पढ़ते हाँ, उन्हां लेख दे विच की समझाया जांदा कि असी किसी नु कोई चीज समझाते हाँ, ठीक है। जिवें वहमी ताया पढ़िया आपा, वहमी ताया की किता कि उस लेख दे विच, वार्तक लेख दे विच किसी नु समझाउण दी कोशिश कीती गई है। की समझाया गया है कि सानू वहमां भरमां दे विच नहीं फसना चाहिए, ठीक है। भाव कि जिहड़ा वार्तक का की उद्देश हुंदा है, किसी नू ज्ञान देना या समझाना, ठीक है, किसी नू कोई ज्ञान देना या समझाना। साहित्य दे दो रूप है, वार्तक भाव ते कविता। वार्तक दा जिहड़ा मेन उद्देश की है, एम की है, किसी नू इहदा उद्देश है, ठीक है, किसी नू कोई गल समझाना या बेटा, ठीक है, किसी नूं कोई ज्ञान देना। ते कविता दा मेन, ठीक है, चाहे कविता दे विच कुछ समझाया भी जांदा है, पर उहदे विच की जिहड़ा कवि है, ठीक है, कवि है अपनियां भावनावां नूं बयान करदा है, अपनियां फीलिंग्स नूं बयान करदा है। जिहड़ा कविता दा मेन उद्देश हुंदा है, ठीक है, भावनावां नूं बयान करना, ठीक है, चाहे उहदे विच भी कुछ समझाया जांदा, पर मेन जिहड़ा उद्देश है नाटक दा की हुंदा है, अपनियां फीलिंग्स नूं, भावनावां नूं कविता दे राही बयान करना। इमेजिन करके कविता की लिखी, इमेजिन करके लिखी होंदी ना, ठीक है। भाव की जिहड़ी भावनावां होंदियां, फीलिंग्स नूं, उहदा मेन उद्देश की है, मोटिव की है, भावनावां नूं जिहड़ा कि बयान करना, बस असीं इन्ना कोई करना है, ठीक है। हुण असीं भाई वीर सिंह दे बारे, क्योंकि इहदे बारे कोई क्वेश्चन आ सकदा है, ठीक है, कि साहित्य दे किन्ने रूप हन, ठीक है, दो रूप हन, वार्तक भाव या कविता, ठीक है, वार्तक दा मुख उद्देश की है या कविता दा मुख उद्देश, इन्ना क्लियर है, ठीक है। हुण असीं राइटर दे बारे करांगे, जो असीं मेन असीं करन लगे, ठीक है। बेटा भाई वीर सिंह बहुत ही ज्यादा महान कवि होए हन, जिन्हां नूं आधुनिक कवितावां दे पितामा कहा जाता है। जो मॉडर्न कवितावां अजकल लिखी जा रही है, ठीक है, आधुनिक कवितावां दे जिहड़े पितामा है उह कौन है, भाई वीर सिंह। नोट करो, भाई वीर सिंह नूं आधुनिक कवितावां दे पितामा कहा जाता है, ठीक है। आधुनिक कवितावां की कहता है पितामा, भाव कि जिन्हां ने आधुनिक मॉडर्न कवितावां की शुरुआत की, किन्हां ने की, भाई वीर सिंह ने। फिर असं उन्होंने जन्म बारे दसांगे, उन्होंने माता पिता के नाम, ठीक है, उन्होंने केड़े केड़े कवितावां लिखिया, नावल लिखे, नाटक लिखे, या केड़िया कवितावां नूं, या किन्हां नूं उन्हां दी कवितावां लई अवार्ड मिले, ते कहिड़े कहिड़े अवार्ड मिले, ठीक है। अभी डिस्कस करांगे माता पिता के नाम, ठीक है, ते
ਤੇ ਉਹਨਾਂ ਨੇ ਕਿਹੜੀਆਂ ਕਿਹੜੀਆਂ ਕਵਿਤਾਵਾਂ ਲਿਖੀਆਂ ਜਾਂ ਨਾਵਲ ਲਿਖੇ, ਨਾਟਕ ਲਿਖੇ, ਤੇ ਕਿਹੜੀਆਂ ਕਵਿਤਾਵਾਂ ਨੂੰ ਜਿਹੜਾ ਕਿ ਅਵਾਰਡ ਦਿੱਤੇ ਗਏ ਤੇ ਕਿਹੜੇ ਕਿਹੜੇ ਅਵਾਰਡ ਮਿਲੇ ਤੇ ਉਹਨਾਂ ਦੇ ਜਨਮ ਤੇ ਮਾਤਾ ਪਿਤਾ ਬਾਰੇ। ਠੀਕ ਹੈ, ਕੋਈ ਵੀ ਆ ਜਾਵੇ, ਅਸੀਂ ਹਰੇਕ ਵਿੱਚ ਆਈ ਡਿਟੇਲ ਕਰਨੀ, ਚਾਹੇ ਕਿਸੇ ਵੀ ਲੇਖਕ ਦੇ ਬਾਰੇ ਆ ਜਾਏ, ਕਵੀ ਦੇ ਬਾਰੇ। ਠੀਕ ਹੈ, ਭਾਈ ਵੀਰ ਸਿੰਘ ਦਾ ਜਨਮ ਕਦੋਂ ਹੋਇਆ ਸੀ? 5 ਸਤੰਬਰ 1872 ਨੂੰ। ਜਨਮ ਕਦੋਂ ਹੋਇਆ? 5 ਸਤੰਬਰ। ਲਿਖੋ ਬੇਟਾ ਨਾਲ ਨਾਲ, ਐਮਸੀਕਿਊ ਦੇ ਵਿੱਚ ਆਣੇ ਆ, ਜੇ ਪਤਾ ਹੋਣਗੇ। ਠੀਕ ਹੈ, ਕਰੈਕਟ ਆਨਸਰ ਪਤਾ ਹੋਏਗਾ ਤਾਂ ਹੀ ਐਮਸੀਕਿਊ ਕਰੋਗੇ, ਕਿਉਂਕਿ ਡਿਟੇਲ ਵੀ ਜਿਹੜਾ ਆਪਾਂ ਆਨਸਰ ਕਰਨਾ, ਕਈ ਵਾਰੀ ਕੋਈ ਲਾਈਨ ਆਪਾਂ ਗਲਤ ਵੀ ਲਿਖ ਦਿੰਦੇ ਆ ਨਾ, ਉਹ ਇਗਨੋਰ ਹੋ ਜਾਂਦੀ ਹੈ। ਠੀਕ ਹੈ, ਹੋ ਜਾਂਦੀ ਨਾ ਇਗਨੋਰ, ਜਿਹੜਾ ਆਪਾਂ ਲੈਂਥੀ ਵੱਡਾ ਕੁਐਸਚਨ ਕਰਦੇ ਹਾਂ। ਪਰ ਜਿਹੜਾ ਐਮਸੀਕਿਊ ਦੇ ਵਿੱਚ ਕੁਐਸਚਨ ਆਉਣਾ, ਪ੍ਰੋਪਰ ਸਾਨੂੰ ਆਨਸਰ ਜੇ ਪਤਾ ਹੋਏਗਾ ਤਾਂ ਹੀ ਸਾਡਾ ਕਰੈਕਟ ਹੋਏਗਾ। ਠੀਕ ਹੈ ਨਾ, ਨਾ ਜਿਵੇਂ 4 ਸਤੰਬਰ 1872 ਵੀ ਲਿਖਿਆ ਆ ਸਕਦਾ ਉੱਥੇ, ਭਾਵ ਕਿ ਉਸ ਚੀਜ਼ ਦਾ ਐਗਜੈਕਟ ਆਨਸਰ ਪਤਾ ਹੋਏਗਾ ਤਾਂ ਹੀ ਕੁਐਸਚਨ ਠੀਕ ਹੋਏਗਾ, ਐਮਸੀਕਿਊ ਦਾ ਕਿਹਾ ਹੁੰਦਾ। ਠੀਕ ਹੈ, ਕਦੋਂ ਹੋਇਆ? 5 ਸਤੰਬਰ। ਠੀਕ ਹੈ, 1872 ਨੂੰ। ਪਿਤਾ ਦਾ ਨਾਮ ਚਰਨ ਸਿੰਘ। ਠੀਕ ਹੈ, ਤੇ ਮਾਤਾ ਦਾ ਨਾਮ ਕੀ ਸੀ? ਸਰਦਾਰਨੀ ਉੱਤਮ ਕੌਰ। ਸਰਦਾਰਨੀ ਉੱਤਮ, ਠੀਕ ਹੈ, ਮਾਂ ਦਾ ਨਾਮ ਸਰਦਾਰਨੀ ਉੱਤਮ ਕੌਰ, ਪਿਤਾ ਦਾ ਨਾਮ ਚਰਨ ਸਿੰਘ। ਤੇ ਕਿੱਥੇ ਹੋਇਆ ਸੀ, ਕਿਹੜੇ ਸ਼ਹਿਰ ਹੋਇਆ? ਅੰਮ੍ਰਿਤਸਰ, ਗੁਰੂ ਦੀ ਨਗਰੀ ਅੰਮ੍ਰਿਤਸਰ ਵਿਖੇ ਹੋਇਆ। ਠੀਕ ਹੈ, ਨੋਟ ਕਰ ਲਿਆ ਸਭ ਨੇ? ਉਸ ਤੋਂ ਬੇਟਾ ਦੀ ਥਾਂ ਤੇ ਵੀ ਲਿਖਿਆ ਆ ਸਕਦਾ, ਆਧੁਨਿਕ ਸਾਹਿਤ ਦੇ ਪਿਤਾਮਾ। ਠੀਕ ਹੈ, ਜੋ ਹੀ ਨਹੀਂ ਕਵਿਤਾਵਾਂ ਲਿਖਿਆ ਆਵੇ, ਠੀਕ ਹੈ, ਆਧੁਨਿਕ ਪੰਜਾਬੀ ਸਾਹਿਤ ਦੇ ਪਿਤਾਮਾ ਵੀ ਲਿਖਿਆ ਆ ਸਕਦਾ ਕਵਿਤਾਵਾਂ ਦੀ ਥਾਂ ਤੇ, ਕਿਉਂਕਿ ਸਾਹਿਤ ਦੇ ਵੀ ਸਭ ਕੁਝ ਆ ਜਾਂਦਾ। ਠੀਕ ਹੈ, ਕਨਫਿਊਜ਼ ਨਹੀਂ ਹੋਣਾ, ਆਧੁਨਿਕ ਸਾਹਿਤ ਦੇ ਪਿਤਾਮਾ ਵੀ ਲਿਖਿਆ ਆ ਸਕਦਾ। ਠੀਕ ਹੈ, ਮੈਂ ਲਿਖ ਹੀ ਦੇਣੀ ਆ। ਠੀਕ ਹੈ, ਅਤੇ ਆਧੁਨਿਕ ਸਾਹਿਤ, ਠੀਕ ਹੈ, ਆਧੁਨਿਕ ਸਾਹਿਤ ਦੇ ਪਿਤਾਮਾ, ਠੀਕ ਹੈ, ਮਾਡਰਨ ਜਿਹੜਾ ਲਿਖਿਆ। ਫਿਰ ਉਸ ਤੋਂ ਇਲਾਵਾ ਬੇਟਾ ਉਹਨਾਂ ਨੇ ਬਹੁਤ ਸਾਰੇ ਨਾਵਲ, ਨਾਟਕ, ਕਵਿਤਾਵਾਂ, ਨਾਵਲ, ਨਾਟਕ, ਕਵਿਤਾਵਾਂ ਤੇ ਵਾਰਤਕ ਲੇਖ ਵੀ ਲਿਖੇ ਸਨ। ਠੀਕ ਹੈ, ਫਿਰ ਇਹਨਾਂ ਦੀ ਆਪਾਂ ਡਿਟੇਲ ਬਾਰੇ, ਉਹਨਾਂ ਨੇ ਕਿਹੜੀਆਂ ਕਿਹੜੀਆਂ ਬੁੱਕਸ ਲਿਖੀਆਂ ਉਹਨਾਂ ਬਾਰੇ ਜਾਣਾਂਗੇ। ਉਹਨਾਂ ਦੀ ਕਿਹੜੀਆਂ ਕਿਹੜੀਆਂ ਕਿਤਾਬਾਂ ਸੀ? ਰਾਣਾ ਸੂਰਜ ਸਿੰਘ, ਸਿੰਗਲ ਕੌਮੇ ਅੱਜ ਇਹਦੇ ਚ ਨਾਮ ਹੈ, ਕਿਹੜੀਆਂ ਕਿਹੜੀਆਂ ਰਚਨਾਵਾਂ ਲਿਖੀਆਂ? ਰਾਣਾ ਸੂਰਜ ਸਿੰਘ, ਆਨਲਾਈਨ ਲਹਿਰਾਂ ਦੇ ਹਾਰ, ਸਿੰਗਲ ਕੌਮੇ ਲਿਖਦੇ ਜਾਣਾ। ਠੀਕ ਹੈ, ਕਿਹੜੀਆਂ ਕਿਹੜੀਆਂ ਰਚਨਾਵਾਂ ਲਿਖੀਆਂ? ਰਾਣਾ ਸੂਰਜ ਸਿੰਘ, ਲਹਿਰਾਂ ਦੇ ਹਾਰ, ਬਿਜਲੀਆਂ ਦੇ ਹਾਰ, ਮਟਰ ਖੁਲਾਰੇ, ਮੇਰੇ ਸਾਈਓ ਜੀਓ, ਬੇਟਾ ਇਹ ਵਾਲੀ ਪੁਸਤਕ ਲਈ ਉਹਨਾਂ ਨੂੰ ਅਵਾਰਡ ਮਿਲਿਆ ਸੀ। ਠੀਕ ਹੈ, ਮੇਰੇ ਸਾਈਓ ਪੁਸਤਕ ਦੇ ਲਈ ਉਹਨਾਂ ਨੂੰ ਸਾਹਿਤ ਅਕਾਦਮੀ ਵੱਲੋਂ, ਇਹ ਪੁਸਤਕ ਥੱਲੇ ਲਿਖ ਲਓ ਕਿਹੜਾ ਨਾਮ ਮਿਲਿਆ ਸੀ, ਸਾਹਿਤ, ਠੀਕ ਹੈ, ਲਿਟਰੇਚਰ ਵਿਭਾਗ ਵੱਲੋਂ। ਠੀਕ ਹੈ, ਸਾਹਿਤ ਅਕਾਦਮੀ ਤਾਂ ਲਿਟਰੇਚਰ ਵਿਭਾਗ, ਸਾਹਿਤ ਅਕਾਦਮੀ ਵੱਲੋਂ ਕੀ ਮਿਲਿਆ ਸੀ? ਪੁਰਸਕਾਰ ਮਿਲਿਆ। ਇੱਕ ਵਾਰੀ ਫਿਰ ਤੋਂ ਦੱਸ ਦਿੰਦੀ ਹਾਂ, ਆਨਲਾਈਨ ਵਾਲੇ ਬੱਚੇ ਕਾਫੀ ਲੇਟ ਆਏ ਆ। ਠੀਕ ਹੈ ਬੇਟਾ, ਅਸੀਂ ਕਵਿਤਾ ਭਾਈ ਵੀਰ ਸਿੰਘ ਕੀਤੀ ਸੀ ਉਹਦੇ ਰਾਈਟਰ ਦੇ ਬਾਰੇ। ਠੀਕ ਹੈ, ਭਾਵ ਕਿ ਕਵਿਤਾ ਕਿੰਨੇ ਲਿਖੀ ਹੈ ਉਹਦੇ ਰਾਈਟਰ ਦੇ ਬਾਰੇ ਜਿਹੜਾ ਕਿ ਅਸੀਂ ਅੱਜ ਕਰਾਂਗੇ ਭਾਈ ਵੀਰ ਸਿੰਘ ਨੂੰ, ਕਿਉਂਕਿ ਇਹਦੇ ਆਧੁਨਿਕ ਕਵਿਤਾਵਾਂ ਦੇ ਪਿਤਾਮਾ ਜਾਂ ਆਧੁਨਿਕ ਸਾਹਿਤ ਦੇ, ਠੀਕ ਹੈ, ਪਿਤਾਮਾ ਕਿਹਾ ਜਾਂਦਾ ਹੈ। ਭਾਵ ਕਿ ਉਹਨੇ ਮੁੜੀਆਂ ਮਾਡਰਨ ਲਿਟਰੇਚਰ ਲਿਖਿਆ, ਮਾਡਰਨ ਕਵਿਤਾਵਾਂ ਉਹਨਾਂ ਨੇ ਸ਼ੁਰੂਆਤ ਕੀਤੀ। ਠੀਕ ਹੈ, ਐਮਸੀਕਿਊਜ਼ ਦੇ ਵਿੱਚ ਆਣੇ ਸਕਣ ਸਾਰਾ, ਪੂਰੀ ਡਿਟੇਲ ਨੋਟ ਕਰੋ। ਜਨਮ ਕਦੋਂ ਹੋਇਆ ਉਹਨਾਂ ਦਾ? 5 ਸਤੰਬਰ 1872 ਨੂੰ, 1872 ਈਸਵੀ ਨੂੰ। ਪਿਤਾ ਦਾ ਨਾਮ ਕੀ ਸੀ? ਚਰਨ ਸਿੰਘ।
ਤੇ ਮਾਤਾ ਨਾਮ ਸਰਦਾਰਨੀ ਉੱਤਮ ਕੌਰ। ਠੀਕ ਹੈ, ਉਹਨਾਂ ਨੇ ਬੇਟਾ ਕਾਫੀ ਸਾਰੇ ਨਾਵਲ, ਨਾਟਕ, ਕਵਿਤਾਵਾਂ ਲਿਖੀਆਂ। ਠੀਕ ਹੈ, ਫਿਰ ਉਹਨਾਂ ਦੇ ਆਪਾਂ ਨੇਮ ਲਿਖਾਂਗੇ, ਕਿਹੜੀ ਕਿਹੜੀ ਰਚਨਾਵਾਂ ਹੈ। ਰਾਣਾ ਸੂਰਜ ਸਿੰਘ, ਲਹਿਰਾਂ ਦੇ ਹਾਰ, ਬਿਜਲੀਆਂ ਦੇ ਹਾਰ, ਠੀਕ ਹੈ, ਮਟਰ ਖੁਲਾਰੇ, ਮੇਰੇ ਸਾਈਓ ਜੀਓ। ਤੇ ਮੇਰੇ ਸਾਈਓ ਜਿਹੜੀ ਬੁੱਕ ਹੈ, ਇਸ ਪੁਸਤਕ ਨੂੰ ਸਾਹਿਤ ਅਕਾਦਮੀ ਵੱਲੋਂ ਭਾਵ ਕਿ ਲਿਟਰੇਚਰ ਵਿਭਾਗ ਦੇ ਵੱਲੋਂ ਜਿਹੜਾ ਕੀ ਹੈ ਪੁਰਸਕਾਰ ਦਿੱਲੀ ਦੇ ਵਿਖੇ, ਠੀਕ ਹੈ, ਦਿੱਲੀ ਦੇ ਵਿਖੇ ਸੀ ਇਹ। ਠੀਕ ਹੈ, ਉਹਨਾਂ ਨੂੰ ਇਹ ਪੁਰਸਕਾਰ ਦਿੱਤਾ ਗਿਆ, ਸਾਹਿਤ ਅਕਾਦਮੀ ਵੱਲੋਂ ਮੇਰੇ ਸਾਈਓ ਕਿਤਾਬ ਦੇ ਉਹਨਾਂ ਨੂੰ ਕੀਤਾ ਗਿਆ, ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਤੇ ਇਸ ਤੋਂ ਇਲਾਵਾ ਬੇਟਾ ਉਹਨਾਂ ਨੂੰ, ਠੀਕ ਹੈ, ਭਾਰਤ ਸਰਕਾਰ ਨੇ ਉਹਨਾਂ ਦੀਆਂ ਰਚਨਾਵਾਂ ਦੇ ਲਈ, ਨੋਟ ਕਰ ਲਿਆ, ਇਸ ਤੋਂ ਇਲਾਵਾ, ਠੀਕ ਹੈ, ਭਾਰਤ ਸਰਕਾਰ ਨੇ ਉਹਨਾਂ ਦੀਆਂ ਰਚਨਾਵਾਂ ਲਈ ਉਹਨਾਂ ਨੂੰ ਪਦਮ ਭੂਸ਼ਣ ਅਵਾਰਡ ਵੀ ਦਿੱਤਾ ਸੀ। ਭਾਰਤ ਸਰਕਾਰ ਨੇ ਉਹਨਾਂ ਦੀਆਂ ਰਚਨਾਵਾਂ ਲਈ ਪਦਮ ਭੂਸ਼ਣ ਅਵਾਰਡ ਵੀ ਜਿਹੜਾ ਕੀ ਹੈ ਪੁਰਸਕਾਰ ਜਾਂ ਅਵਾਰਡ ਨਾਲ ਸਨਮਾਨਿਤ ਕੀਤਾ ਸੀ। ਠੀਕ ਹੈ, ਇੱਕ ਹੋਰ ਕਿਤਾਬ ਸੀ ਗੁਰੂ ਨਾਨਕ, ਇੱਕ ਹੋਰ ਪੁਸਤਕ ਲਿਖੋ ਬੇਟਾ, ਗੁਰੂ ਨਾਨਕ ਚਮਤਕਾਰ। ਗੁਰੂ ਨਾਨਕ ਚਮਤਕਾਰ ਰਚਨਾਵਾਂ 'ਚ ਇੱਕ ਹੋਰ ਕਿਤਾਬ ਲਿਖ ਲਓ, ਗੁਰੂ ਨਾਨਕ ਚਮਤਕਾਰ। ਕਲੀਅਰ ਹੈ? ਆਫਲਾਈਨ ਵਾਲੇ ਬੱਚੇ ਨੋਟ ਕਰ ਲਿਆ ਬੇਟਾ? ਠੀਕ ਹੈ, ਹੁਣ ਇਹ ਕੁਸ਼ਚਨ ਜਿਹੜੇ ਕਿ ਤੁਸੀਂ ਲਿਟਰੇਚਰ 'ਚ ਇਹ ਨੋਟ ਕਰ ਲੈਣਾ, ਠੀਕ ਹੈ, ਭਾਈ ਵੀਰ ਸਿੰਘ ਬਾਰੇ, ਤੇ MCQ ਦੇ ਵਿੱਚ ਆਣਗੇ। ਓਕੇ, ਆਨਲਾਈਨ ਵਾਲੇ ਬੱਚੇ ਬੇਟਾ, ਐਨੀ ਡਾਊਟ? ਆਨਲਾਈਨ ਬੇਟਾ, ਐਨੀ ਡਾਊਟ? ਕਲੀਅਰ ਹੈ? ਕਿਹਨੂੰ ਕਿਹਾ ਸੀ ਅਟੈਂਡਸ? ਗੌਰਵ, ਗੌਰਵ ਪਲੀਜ਼ ਰੇਜ਼ ਯੋਰ ਹੈਂਡ। ਗੌਰਵ, ਅਗਰ ਆਪਣੀ ਕਲਾਸ ਲਗਾਈ ਹੈ, ਗੌਰਵ ਸਰ ਨੂੰ, ਠੀਕ ਹੈ। ਹਾਂ ਬੇਟਾ, ਉਹ ਬੁੱਕ ਦਾ ਨਾਮ ਬੇਟਾ, ਹੁਣ ਅਸੀਂ ਨੈਕਸਟ ਕਰਾਂਗੇ ਆ ਜਿਹੜਾ ਟੈਸਟ ਹੈ, ਵਹਿਮੀ ਤਾਇਆ ਤੇ ਸ਼ੁੱਧ ਕਰੋ। ਵਹਿਮੀ ਤਾਇਆ ਕੀ ਹੈ? ਪਹਿਲਾਂ ਤਾਂ ਤੁਹਾਨੂੰ ਪਤਾ ਲੱਗਣਾ ਕੀ ਹੈ। ਵਹਿਮੀ ਤਾਇਆ ਕੀ ਹੈ? ਇੱਕ ਵਾਰਤਕ ਲੇਖ ਹੈ ਜੋ ਕਿਹਦਾ ਲਿਖਿਆ ਹੋਇਆ ਹੈ? ਸੂਬਾ ਸਿੰਘ ਦਾ। ਠੀਕ ਹੈ, ਇਸ ਲੇਖ ਦੇ ਵਿੱਚ, ਠੀਕ ਹੈ, ਕੌਣ ਬਹੁਤ ਜ਼ਿਆਦਾ ਵਹਿਮ ਕਰਦਾ ਹੈ? ਮਨਸਾ ਰਾਮ। ਠੀਕ ਹੈ, ਉਹਦਾ ਨੇਮ ਕੌਣ ਵਹਿਮ ਕਰਦਾ ਹੈ? ਮਨਸਾ ਰਾਮ। ਤੇ ਇਸ ਲੇਖ ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਲੇਖਕ ਤਾਏ ਮਨਸਾ ਰਾਮ ਨੂੰ ਮਿਲਣ ਜਾਂਦਾ ਹੈ, ਠੀਕ ਹੈ, ਤੇ ਉਸਨੂੰ ਕਿਹੜਾ ਵਹਿਮ ਲੱਗਾ ਹੁੰਦਾ ਹੈ? ਹਾਂ, ਬੁਖਾਰ ਦਾ, ਬੁਖਾਰ। ਠੀਕ ਹੈ, ਕਿਹੜਾ ਵਹਿਮ ਦਾ ਸਭ ਤੋਂ ਪਹਿਲਾਂ ਵਹਿਮ ਕਿਹੜਾ? ਬੁਖਾਰ ਦਾ। ਠੀਕ ਹੈ, ਜਿਵੇਂ ਆਪਸ਼ਨਸ ਆਣਗੇ, ਠੀਕ ਹੈ, ਫਿਰ ਤੁਸੀਂ ਦੱਸਣਾ, ਠੀਕ ਹੈ, ਕੀਟਾਣੂਆਂ ਦਾ ਜਾਂ ਘੋੜੇ, ਕੋਈ ਵੀ ਵਹਿਮ ਆ ਸਕਦਾ। ਠੀਕ ਹੈ, ਸਭ ਤੋਂ ਪਹਿਲਾਂ ਵਹਿਮ ਕਿਹੜਾ ਸੀ? ਬੁਖਾਰ ਦਾ। ਨੈਕਸਟ ਹੈ, ਭੱਖ ਸ਼ਬਦ ਦਾ ਕੀ ਅਰਥ ਹੈ? ਹਾਂ, ਭੱਖ ਸ਼ਬਦ ਦਾ ਕੀ ਅਰਥ ਹੈ? ਬੁਖਾਰ। ਠੀਕ ਹੈ, ਵਿੱਚ ਭੱਖ ਵਰਡ ਆਇਆ, ਬੁਖਾਰ ਵਰਡ ਨਹੀਂ ਆਇਆ ਬੁੱਕ ਦੇ ਵਿੱਚ। ਠੀਕ ਹੈ, ਭੱਖ ਸ਼ਬਦ ਦਾ ਕੀ ਅਰਥ ਹੈ? ਬੁਖਾਰ। ਠੀਕ ਹੈ, ਤੇ ਜਦੋਂ ਲੇਖਕ ਉਸ ਨੂੰ ਮਿਲਣ ਜਾਂਦਾ ਹੈ, ਤੇ ਉਸਨੇ ਜਿਹੜਾ ਕੀ ਇਹ ਕਿਹੜੇ ਹੱਥ ਦੀਆਂ ਉਂਗਲਾਂ ਜਿਹੜੇ ਕਿ ਆਪਣੇ ਕਿਹੜੇ ਹੱਥ ਦੀਆਂ ਉਂਗਲਾਂ ਆਪਣੇ ਸੱਜੇ ਖੱਬੇ ਹੱਥ ਦੇ ਉੱਤੇ ਰੱਖੀਆਂ ਹੁੰਦੀਆਂ? ਕੀ ਰੱਖਿਆ ਹੁੰਦਾ? ਪੋਟੇ। ਠੀਕ ਹੈ, ਸੱਜੇ ਹੱਥ ਦੀਆਂ ਉਂਗਲਾਂ ਦੇ ਪੋਟੇ ਜਿਹੜੇ ਕਿ ਖੱਬੇ ਹੱਥ ਦੀਆਂ ਉਂਗਲਾਂ ਤੇ ਰੱਖੇ ਹੁੰਦੇ ਆ, ਇਹ ਵੀ ਕੁਸ਼ਚਨ ਆ ਸਕਦਾ। ਠੀਕ ਹੈ, ਸੱਜੇ ਹੱਥ ਦੀਆਂ ਉਂਗਲਾਂ ਦੇ ਜਿਹੜੇ ਪੋਟੇ ਆ ਹੁੰਦੇ ਆ, ਠੀਕ ਹੈ, ਖੱਬੇ ਹੱਥ ਦੀ ਨਬਜ਼ ਉੱਤੇ ਰੱਖੇ ਹੁੰਦੇ ਆ, ਤੇ ਉਹਨੇ ਮੂੰਹ ਵਿੱਚ ਕੀ ਪਾਇਆ ਹੁੰਦਾ ਹੈ? ਥਰਮਾਮੀਟਰ। ਕਿ ਮੂੰਹ ਵਿੱਚ ਕੀ ਪਾਇਆ ਹੁੰਦਾ ਹੈ? ਤੇ ਇਹ ਵਹਿਮ ਉਹਨੂੰ ਕਿੰਨਾ ਚਿਰ ਰਹਿੰਦਾ ਹੈ? 5 ਸਾਲ। ਇਹ ਵਹਿਮ ਕਿੰਨਾ ਚਿਰ ਰਿਹਾ ਸੀ? 5 ਸਾਲ। ਇਹ ਫਸਟ ਵਹਿਮ ਦੀ ਗੱਲ ਖਤਮ ਹੋ ਗਈ। ਠੀਕ ਹੈ, ਕਲੀਅਰ ਹੈ? ਹੁਣ ਸੈਕਿੰਡ ਵਹਿਮ, ਸੈਕਿੰਡ ਵਹਿਮ ਕੀ ਹੈ? ਕੀੜੇ ਹਾਮ। ਕਿ ਹਰ ਇਨਸਾਨ ਦੇ ਵੀ ਜਿਹੜਾ ਕਿ ਬਿਮਾਰੀ ਦੇ ਕੀਟਾਣੂ ਹੁੰਦੇ ਹਨ। ਠੀਕ ਹੈ, ਹਰ ਇਨਸਾਨ ਵਿੱਚ ਕੀ ਹੁੰਦੇ ਹਨ? ਬਿਮਾਰੀ ਦੇ ਕੀਟਾਣੂ ਹੁੰਦੇ ਹਨ। ਹਰ ਇਨਸਾਨ ਵਿੱਚ ਬਿਮਾਰੀ ਦੇ ਕੀਟਾਣੂ ਹੁੰਦੇ ਹਨ। ਠੀਕ ਹੈ, ਜਦੋਂ ਕੋਈ ਇਨਸਾਨ ਕਿਸੇ ਨੂੰ ਮਿਲਦਾ ਹੈ, ਠੀਕ ਹੈ, ਉਹਨਾਂ ਨਾਲ ਗੱਲ ਕਰਦਾ ਹੈ, ਹੱਥ ਮਿਲਾਉਂਦਾ ਹੈ, ਤੇ ਉਹਦੇ ਸਰੀਰ ਦੇ ਕੀਟਾਣੂ ਕਿੱਥੇ ਚਲੇ ਜਾਂਦੇ? ਦੂਜੇ ਦੇ ਅੰਦਰ ਚਲੇ ਜਾਂਦੇ ਹਨ। ਠੀਕ ਹੈ, ਇਹ ਵਹਿਮ ਸੀ।
ਠੀਕ ਹੈ। ਤਾਏ ਮਨਸਾ ਦਾ ਦੂਸਰਾ ਵਹਿਮ ਕਿਹੜਾ ਹੈ ਕਿ ਹਰ ਇਨਸਾਨ ਦੇ ਵਿੱਚ ਬਿਮਾਰੀ ਦੇ ਕੀਟਾਣੂ ਹੁੰਦੇ ਹਨ, ਠੀਕ ਹੈ। ਉਹ ਬਿਮਾਰੀ ਦੇ ਕੀਟਾਣੂ ਜਦੋਂ ਕੋਈ ਇਨਸਾਨ ਕਿਸੇ ਨੂੰ ਮਿਲਣ ਜਾਂਦਾ ਹੈ ਤੇ ਉੱਥੇ ਹੀ ਛੱਡ ਦਿੰਦਾ ਹੈ, ਠੀਕ ਹੈ। ਉਹ ਕੀਟਾਣੂ ਕੀ ਹੈ, ਉੱਥੇ ਹੀ ਛੱਡ ਦਿੰਦਾ ਹੈ। ਇਸ ਲਈ ਬੇਟਾ ਜਦੋਂ ਤਾਏ ਨੂੰ ਕੋਈ ਮਿਲਣ ਆਉਂਦਾ ਸੀ ਤਾਂ ਉਸਦੇ ਜਾਣ ਤੋਂ ਬਾਅਦ ਕੀ ਕਰਦਾ ਸੀ, ਕੀ ਕਰਦਾ ਸੀ ਦੱਸੋ? ਹੱਥ ਧੋਂਦਾ ਸੀ। ਤੇ ਕਿੰਨੀ ਕਿੰਨੀ ਦੇਰ ਹੱਥ ਧੋਂਦਾ ਸੀ ਸਾਬਣ ਨਾਲ? ਅੱਧਾ ਅੱਧਾ ਘੰਟਾ। ਕਿੰਨੇ ਘੰਟਾ? ਅੱਧਾ ਅੱਧਾ ਘੰਟਾ, ਠੀਕ ਹੈ। ਪ੍ਰੋਪਰ ਪਤਾ ਹੋਣਾ ਚਾਹੀਦਾ ਉਹਨਾਂ ਦੇ ਜਾਣ ਤੋਂ ਬਾਅਦ ਉਹ ਅੱਧਾ ਅੱਧਾ ਘੰਟਾ ਸਾਬਣ ਨਾਲ ਹੱਥ ਧੋਂਦਾ ਸੀ, ਫਿਰ ਆਪਣੇ ਮੰਜੇ ਨੂੰ ਬਿਸਤੇ ਨੂੰ ਚੰਗੀ ਤਰ੍ਹਾਂ ਸਾਫ਼ ਕਰਦਾ, ਧੁੱਪੇ ਰੱਖਦਾ, ਠੀਕ ਹੈ। ਕੁਰਸੀ ਨੂੰ ਵੀ ਧੁੱਪੇ ਰੱਖਦਾ ਤਾਂ ਕਿ ਬਿਮਾਰੀ ਦੇ ਕੀਟਾਣੂ ਜਿਹੜੇ ਖਤਮ ਹੋ ਜਾਣ, ਠੀਕ ਹੈ। ਸੈਕਿੰਡ ਹੋ ਗਿਆ। ਫਿਰ ਬੇਟਾ ਉਹਨੇ ਗੱਲ ਕੀਤੀ ਹੈ ਇਸ ਵਾਰਤਕ ਲੇਖ ਦੇ ਵਿੱਚ ਵੀ ਇੱਕ ਦਿਨ ਜਿਹੜਾ ਕੀ ਹੈ ਗੁਆਂਢੀਆਂ ਦਾ, ਠੀਕ ਹੈ। ਗੁਆਂਢੀਆਂ ਦਾ ਮੁੰਡਾ ਜਿਹੜਾ ਕੀ ਹੈ ਉਹਦੇ ਘਰ ਵਿਹੜੇ ਦੇ ਵਿੱਚ ਖੇਡ ਰਿਹਾ ਹੁੰਦਾ ਹੈ ਮਨਸਾ ਰਾਮ ਦੇ, ਠੀਕ ਹੈ। ਮਨਸਾ ਰਾਮ ਨੂੰ ਕੋਈ ਮੇਲ ਮੁਲਾਕਾਤੀ, ਠੀਕ ਹੈ, ਮਿਲਣ ਆਉਂਦਾ ਹੈ ਤੇ ਉਹ ਸਮਝਦਾ ਹੈ ਕਿ ਇਹਦਾ ਰਿਸ਼ਤੇਦਾਰ ਹੀ ਹੈ, ਭਤੀਜਾ ਹੋਣਾ, ਠੀਕ ਹੈ। ਉਹਨੂੰ ਸਮਝਦਾ ਕਿ ਜਿਹੜਾ ਬੱਚਾ ਖੇਡਦਾ ਇਹਦਾ ਰਿਸ਼ਤੇਦਾਰ ਹੀ ਹੈ, ਠੀਕ ਹੈ। ਉਹਦਾ ਮੱਥਾ ਚੁੰਮਦਾ ਹੈ, ਠੀਕ ਹੈ। ਤੇ ਉਹਦੇ ਜਾਣ ਤੋਂ ਬਾਅਦ ਹੀ, ਠੀਕ ਹੈ, ਜਦੋਂ ਵਿਅਕਤੀ ਚਲਾ ਜਾਂਦਾ ਹੈ ਮੇਲ ਮੁਲਾਕਾਤੀ, ਉਹਦੇ ਜਾਣ ਤੋਂ ਬਾਅਦ ਹੀ ਉਸ ਮੁੰਡੇ ਨੂੰ ਚੰਗੀ ਤਰ੍ਹਾਂ ਬੱਚੇ ਨੂੰ ਰਗੜ ਰਗੜ ਕੇ ਸਾਬਣ ਨਾਲ ਧੋਂਦਾ ਹੈ ਕਿ ਕੰਨਾਂ ਦੇ ਵਿੱਚੋਂ ਖੂਨ ਨਿਕਲਣ ਲੱਗ ਜਾਂਦਾ ਹੈ। ਇਹ ਕਿੱਥੋਂ ਖੂਨ ਨਿਕਲਦਾ ਹੈ? ਕੰਨਾਂ ਦੇ ਵਿੱਚੋਂ, ਠੀਕ ਹੈ। ਫਿਰ ਉਹਦੇ ਰਿਸ਼ਤੇਦਾਰ ਬੱਚੇ ਦੇ ਸੋਟੀਆਂ ਲੈ ਕੇ ਡਾਂਗਾ ਲੈ ਕੇ ਉਹਦੀ ਕੀ ਕਰਨ ਆਉਂਦੇ ਹਨ? ਇੱਕ ਵਰਡ ਆਇਆ ਸੀ, ਕੀ ਕਰਨ ਆਉਂਦੇ? ਉਹਦੀ ਕਪਾਲ ਕਿਰਿਆ, ਠੀਕ ਹੈ। ਕਪਾਲ ਕਿਰਿਆ ਦਾ ਕੀ ਮੀਨਿੰਗ ਹੈ? ਜਾਨੋ ਮਾਰ ਦੇਣਾ, ਖਤਮ ਕਰ ਦੇਣਾ, ਠੀਕ ਹੈ। ਜਦੋਂ ਬੱਚੇ ਨੂੰ ਇੰਨਾ ਰਗੜ ਰਗੜ ਕੇ ਧੋਂਦਾ ਹੈ ਕਿ ਕੰਨਾਂ ਚ ਖੂਨ ਨਿਕਲਣ ਲੱਗ ਜਾਂਦਾ ਹੈ, ਤੇ ਉਹਦੇ ਜਾਣ ਤੋਂ ਬਾਅਦ ਉਹ ਡਾਂਗਾ ਚੁੱਕ ਕੇ ਤਾਏ ਦੀ ਕਪਾਲ ਕਿਰਿਆ ਕਰਨ ਲਈ ਆਉਂਦੇ ਹਨ, ਠੀਕ ਹੈ। ਪਤਾ ਹੋਣਾ ਚਾਹੀਦਾ ਕਪਾਲ ਕਿਰਿਆ ਦਾ ਕੀ ਮੀਨਿੰਗ ਹੈ? ਜਾਨੋ ਮਾਰ ਦੇਣਾ, ਇਹ ਦੋਨੇ ਚੀਜ਼ਾਂ ਪਤਾ ਹੋਣੀ ਚਾਹੀਦੀ ਹੈ, ਠੀਕ ਹੈ। ਜਾਨੋ ਮਾਰ ਦੇਣਾ ਜਾਂ ਖਤਮ ਕਰ ਦੇਣਾ, ਠੀਕ ਹੈ। ਪਰ ਉਹਨਾਂ ਨੂੰ ਪਤਾ ਹੁੰਦਾ ਕਿ ਤਾਏ ਦੇ ਵਹਿਮੀ ਸੁਭਾਅ ਬਾਰੇ, ਠੀਕ ਹੈ। ਉਹਨਾਂ ਲੋਕਾਂ ਨੂੰ ਤਾਏ ਦੇ ਵਹਿਮੀ ਸੁਭਾਅ ਬਾਰੇ ਪਤਾ ਹੁੰਦਾ ਹੈ, ਇਸ ਲਈ ਬੇਟਾ ਉਹਨੂੰ ਜਿਹੜਾ ਕਿ ਮਾਫ਼ ਕਰ ਦਿੰਦੇ, ਛੱਡ ਕੇ ਚਲੇ ਜਾਂਦੇ ਹਨ। ਪਰ ਜੇ ਉਹਨਾਂ ਨੂੰ ਨਾ ਪਤਾ ਹੁੰਦਾ ਤੇ ਉਹਨਾਂ ਨੂੰ ਕਪਾਲ ਕਿਰਿਆ ਕਰਕੇ ਹੀ ਜਾਣੀ ਸੀ, ਭਾਵ ਕਿ ਉਹਨੂੰ ਮਾਰ ਕੇ ਹੀ ਜਾਣਾ ਸੀ। ਕਲੀਅਰ ਹੋ ਗਿਆ? ਸੈਕਿੰਡ ਵੀ ਨੈਕਸਟ ਹੈ ਹੜ ਤੇ ਇੱਕ ਦਿਨ ਬੇਟਾ ਤਾਇਆ ਮਨਸਾ ਰਾਮ, ਲੇਖਕ ਦੇ ਅਨੁਸਾਰ ਵੀ ਤਾਇਆ ਮਨਸਾ ਰਾਮ ਜਿਹੜਾ ਕਿ ਕਿਸ਼ਨੇ ਹਲਵਾਈ ਦੀ ਹੱਟੀ ਦੇ, ਕਿਹੜੇ ਹਲਵਾਈ ਆਇਆ? ਕਿਸ਼ਨੇ ਹਲਵਾਈ, ਕਿਸ਼ਨੇ ਹਲਵਾਈ ਦੀ ਹੱਟੀ ਦੇ ਚਾਹ ਪੀ ਰਿਹਾ ਹੁੰਦਾ ਹੈ। ਕੀ ਪੀ ਰਿਹਾ ਹੁੰਦਾ ਹੈ? ਚਾਹ। ਤੇ ਹਲਵਾਈ ਦਾ ਕੀ ਨਾਮ ਹੈ? ਕਿਸ਼ਨਾ, ਠੀਕ ਹੈ। ਕਿਸ਼ਨੇ ਹਲਵਾਈ ਦੀ ਹੱਟੀ ਦੇ ਚਾਹ ਪੀ ਰਿਹਾ ਹੁੰਦਾ ਹੈ ਕਿ ਉਸਦਾ ਪੈਰ ਕੁੱਤੇ ਦੀ ਪੂੰਛ ਉੱਤੇ ਆ ਜਾਂਦਾ ਹੈ। ਪੈਰ ਕਿੱਥੇ ਆਉਂਦਾ ਹੈ? ਕੁੱਤੇ ਦੀ ਪੂੰਛ ਉੱਤੇ। ਇੰਨਾ ਜ਼ਿਆਦਾ ਡਰ ਜਾਂਦਾ ਹੈ, ਘਬਰਾ ਜਾਂਦਾ ਹੈ, ਠੀਕ ਹੈ, ਰੋਲਾ ਪਾ ਦਿੰਦਾ ਹੈ ਕਿ ਹਾਏ ਜਿਹੜਾ ਕਿ ਕੁੱਤੇ ਨੇ ਮੈਨੂੰ ਵੱਢ ਲਿਆ, ਕੋਈ ਮੈਨੂੰ ਜਿਹੜਾ ਕਿ ਇੰਜੈਕਸ਼ਨ ਲਵਾਓ, ਠੀਕ ਹੈ, ਮੈਂ ਮਰ ਜਾਵਾਂਗਾ, ਠੀਕ ਹੈ। ਲੇਖਕ ਸਮਝਾਉਂਦਾ ਵੀ ਇਹ ਤਾਇਆ ਜੀ ਕਿ ਕੁੱਤੇ ਦਾ ਜਿਹੜਾ ਕਿ ਕੁੱਤੇ ਦੀ ਪੂੰਛ ਤੇ ਤੁਹਾਡਾ ਪੈਰ ਆਇਆ, ਉਸਨੇ ਤੁਹਾਨੂੰ ਵੱਢਿਆ ਥੋੜੀ ਹੈ, ਠੀਕ ਹੈ, ਸਗੋਂ ਉਸ ਨਾਲ ਹੀ ਬੜਾ ਗੁੱਸੇ ਨਾਲ ਬੋਲਦਾ ਹੈ, ਠੀਕ ਹੈ। ਕਹਿੰਦਾ ਕਿ ਉਹਦੇ ਕੁੱਤੇ ਦੀ ਜਿਹੜੀ ਕੀ ਹੈ ਫੂਕ ਹੀ ਕਾਫੀ ਹੁੰਦੀ ਹੈ, ਠੀਕ ਹੈ। ਤੇ ਇਸ ਲਈ ਜਿਹੜਾ ਕਿ ਉਹਦੇ ਜਾਣ ਤੋਂ ਬਾਅਦ 14 ਇੰਜੈਕਸ਼ਨ ਵੀ ਲਵਾਉਂਦਾ ਹੈ, ਠੀਕ ਹੈ, ਭਾਵ ਕਿ ਉਹਦੀ ਗੱਲ ਨਹੀਂ ਮੰਨਦਾ। ਫਿਰ ਉਹਦੇ ਵਿੱਚ ਬੇਟਾ ਇੱਕ ਇੱਕ ਹਕੀਮ ਦਾ ਨਾਮ ਆਉਂਦਾ, ਕਿਹੜੇ ਹਕੀਮ ਦਾ ਨਾਮ ਲੈਂਦਾ ਹੈ? ਐਨੀ ਸਟੂਡੈਂਟ? ਹਾਂ, ਵੈਰੀ ਗੁੱਡ। ਕਿਹੜੇ ਹਕੀਮ ਦਾ ਨਾਮ ਹੁੰਦਾ? ਕਰਤਾਰ ਚੰਦ, ਵੈਰੀ ਗੁੱਡ। ਹਾਂ, ਇਸ ਲੇਖ ਦੇ ਵਿੱਚ ਕਿਹੜੇ ਹਕੀਮ ਦਾ ਨਾਮ ਆਇਆ? ਹਕੀਮ ਕਰਤਾਰ ਚੰਦ, ਠੀਕ ਹੈ। ਲਿਖੋ ਕਿਹੜੇ ਹਕੀਮ ਦਾ ਨਾਮ ਆਉਂਦਾ? ਕਰਤਾਰ ਚੰਦ ਹਕੀਮ ਦਾ ਨਾਮ ਲੈਂਦਾ, ਠੀਕ ਹੈ। ਇਸ ਵਾਰਤਕ ਲੇਖ ਦੇ ਵਿੱਚ ਕਰਤਾਰ ਚੰਦ ਹਕੀਮ ਦਾ ਨਾਮ ਆਇਆ। ਫਿਰ ਉਸ ਤੋਂ ਬਾਅਦ ਲੇਖਕ ਦੱਸਿਆ ਕਿ ਕਰਤਾਰ ਚੰਦ ਬੇਟਾ, ਠੀਕ ਹੈ, ਉਸ ਤੋਂ ਬਾਅਦ ਕਿ ਇੱਕ ਦਿਨ, ਠੀਕ ਹੈ, ਵਹਿਮ ਖਤਮ ਹੋ ਗਿਆ, ਥਰਡ ਹੋ ਗਿਆ। ਫੋਰਥ ਨੈਕਸਟ ਹੈ ਕਿ ਇੱਕ ਦਿਨ ਜਿਹੜਾ ਕੀ ਹੈ ਉਹਦਾ ਪੈਰ ਰਾਤ ਨੂੰ ਅਚਾਨਕ ਜਿਹੜੇ ਘੋੜਿਆਂ ਦੀ ਲਿੱਦ ਉੱਪਰ ਜਾ ਜਾਂਦਾ, ਫਿਸਲ ਜਾਂਦਾ ਤੇ ਉਹਨਾਂ ਉੱਪਰ ਡਿੱਗ ਜਾਂਦਾ, ਠੀਕ ਹੈ। ਘੋੜਿਆਂ ਦੀ ਲਿੱਦ ਉੱਤੇ ਡਿੱਗਣ ਦੇ ਕਰਕੇ ਉਹਦਾ ਪੈਰ ਜਿਹੜਾ ਕਿ ਫਿਸਲ ਜਾਂਦਾ ਹੈ, ਤੇ ਰਾਤ ਨੂੰ ਹੀ ਉਹ ਲੇਖਕ ਦੇ ਘਰ ਦਾ ਦਰਵਾਜ਼ਾ ਖੜਕਾਉਂਦਾ ਹੈ ਜ਼ੋਰ ਜ਼ੋਰ ਦੀ ਕਿ ਹਾਏ, ਠੀਕ ਹੈ, ਮੇਰਾ ਇਲਾਜ ਕਰਾਵੋ, ਮੈਂ ਜਲਦੀ ਹੀ ਮਰ ਜਾਵਾਂਗਾ, ਠੀਕ ਹੈ। ਲੇਖਕ ਉਹਨੂੰ ਸਮਝਾਉਂਦਾ ਹੈ ਕਿ ਤਾਇਆ ਜੀ ਤੁਹਾਡਾ ਪੈਰ ਘੋੜੇ ਦੀ ਲਿੱਦ ਉੱਤੇ ਆਇਆ, ਇਸ ਨਾਲ ਤੁਹਾਨੂੰ ਕੁਝ ਹੋਏਗਾ ਥੋੜੀ, ਪਰ ਉਹ ਕਿਸੇ ਦੀ ਗੱਲ ਨਹੀਂ ਮੰਨਦਾ ਤੇ ਰਾਤ ਦੇ ਸਮੇਂ ਮੁਸ਼ਕਲ ਨਾਲ ਇੱਕ ਡਾਕਟਰ ਦਰਵਾਜ਼ਾ ਖੋਲਦਾ ਹੈ।
ਠੀਕ ਹੈ, ਉਹਨੂੰ ਦਵਾਈ ਦਿੰਦਾ ਹੈ, ਟੀਕਾ ਲਗਵਾਉਂਦਾ ਹੈ, ਤੇ ਕਿੰਨੇ ਪੈਸੇ ਲੈਂਦਾ ਉਹ ਡਾਕਟਰ? 60 ਰੁਪਏ। ਵੈਰੀ ਗੁੱਡ। ਕਿੰਨੇ ਰੁਪਏ ਲੈਂਦਾ ਹੈ? 60 ਰੁਪਏ। ਠੀਕ ਹੈ, ਦਵਾਈ ਦੇ ਟੀਕੇ ਦੇ ਕਿੰਨੇ ਰੁਪਏ ਲੈਂਦਾ ਹੈ? 60 ਰੁਪਏ ਲੈਂਦਾ ਹੈ। ਤੇ ਉਹਨੂੰ ਕਿਹੜਾ ਟੀਕਾ ਲੱਗਦਾ ਹੈ ਘੋੜਿਆਂ ਲਈ? ਟੈਟਨਸ ਦਾ। ਵੈਰੀ ਗੁੱਡ। ਕਿਹੜਾ ਟੀਕਾ ਲੱਗਦਾ ਹੈ? ਟੈਟਨਸ ਦਾ ਟੀਕਾ। ਠੀਕ ਹੈ, ਜਦੋਂ ਚਲਾ ਜਾਂਦਾ ਹੈ ਉਹ, ਸੋਰੀ, ਡਾਕਟਰ ਨੂੰ ਕਿਹੜਾ ਟੀਕਾ ਲਗਾਉਂਦਾ ਹੈ? ਟੈਟਨਸ ਦਾ। ਤੇ ਕਿੰਨੇ ਪੈਸੇ ਲੈਂਦਾ ਹੈ? 60 ਰੁਪਏ ਲੈਂਦਾ ਹੈ ਇਹਨੇ। ਫਿਰ ਉਸ ਤੋਂ ਬਾਅਦ ਬੇਟਾ ਇਸ ਲੇਖ ਦੇ ਵਿੱਚ ਵਾਰਤਕ ਲੇਖ ਨੇ ਦੱਸਿਆ ਕਿ ਚਾਹੇ, ਠੀਕ ਹੈ, ਮਨਸਾ ਰਾਮ, ਠੀਕ ਹੈ, ਬੜਾ ਉਹਦਾ ਖੁਸ਼ਹਾਲ ਜੀਵਨ ਸੀ, ਉਹਦੇ ਬੱਚੇ ਉਹਨੂੰ ਬੜੀ ਪੁੱਛਦੇ ਸਨ, ਠੀਕ ਹੈ, ਖੇਤੀਬਾੜੀ ਵੀ ਬੜੀ ਬੜੀ ਵਧੀਆ ਸੀ, ਠੀਕ ਹੈ, ਪਰ ਜਦੋਂ ਵੀ ਉਸਨੂੰ ਕੋਈ ਮਿਲਣ ਆਉਂਦਾ ਤੇ ਹਰ ਸਮੇਂ ਇਹੀ ਕਹਿੰਦਾ ਕਿ ਪੁੱਛੋ ਨਾ, ਮੇਰਾ ਤਾਂ ਹਾਲ ਹੀ ਬੜਾ ਮਾੜਾ ਹੈ। ਉਹ ਹਰ ਸਮੇਂ ਕੀ ਕਹਿੰਦਾ ਹੁੰਦਾ ਸੀ? ਠੀਕ ਹੈ, ਆਪਣਾ ਹਾਲ ਕੀ ਕਹਿੰਦਾ ਸੀ? ਮਾੜਾ ਹੀ ਹੈ। ਠੀਕ ਹੈ, ਵੀ ਖੇਤੀਬਾੜੀ ਫਸਲਾਂ ਪੈਦਾ ਨਹੀਂ ਹੁੰਦੀਆਂ, ਮੱਝ ਜਿਹੜੇ ਗਾਂ ਕੀ ਦੁੱਧ ਨਹੀਂ ਦਿੰਦੀ, ਭਾਵ ਕਿ ਹਰ ਸਮੇਂ ਮਾੜਾ ਹੀ ਜਿਹੜਾ ਕਿ ਆਪਣਾ ਹਾਲ ਦੱਸਦਾ ਸੀ। ਉਹਨੇ ਇੱਕ ਹੋਰ ਵਹਿਮ ਦੱਸਿਆ ਕਿ ਜਿਹੜਾ ਕੀ ਇਹ, ਉਹ ਖੇਤੀਬਾੜੀ ਨੂੰ ਚੰਗਾ ਕਰਨ ਲਈ, ਫਸਲਾਂ ਪੈਦਾ ਕਰਨ ਲਈ, ਜਾਂ ਉਹਦੇ ਗਾਵਾਂ ਮੱਝਾਂ ਦੁੱਧ ਦੇ ਲੈਣ, ਉਹ ਕੀ ਕਰਦਾ, ਇੱਕ ਚੁਰਾਹੇ ਤੇ ਟੂਣਾ ਕਰਦਾ ਹੈ। ਜਿੱਦਾਂ ਨਾ ਜਾਦੂ ਟੂਣਾ ਕਰਦਾ ਹੈ। ਠੀਕ ਹੈ, ਜਾਦੂ ਟੂਣਾ ਕਿਹੜੀ ਕਿਹੜੀ ਚੀਜ਼ ਦਾ ਕਰਦਾ ਹੈ? ਸੰਧੂਰ। ਠੀਕ ਹੈ, ਸੰਧੂਰ ਰੱਖਦਾ ਹੈ, ਚਾਕੂ ਰੱਖਦਾ ਹੈ, ਠੀਕ ਹੈ, ਦਾਲ ਰੱਖਦਾ ਹੈ। ਠੀਕ ਹੈ, ਮਾਂ ਮਤਲਬ ਮੂੰਗੀ ਕਿ ਮਾਂ ਦੀ ਦਾਲ ਦੀ ਗੱਲ ਆਈ, ਉਹ ਦੇਖ ਲੈਣਾ। ਠੀਕ ਹੈ, ਠੀਕ ਹੈ, ਦਾਲ ਕਿਹੜਾ ਕਿਹੜਾ ਟੂਣਾ ਕਰਦਾ ਹੈ? ਦਾਲ ਦਾ, ਤੇ ਦਾਲ, ਚਾਕੂ, ਸੰਧੂਰ, ਦਾਲ, ਚਾਕੂ ਤੇ ਸੰਧੂਰ। ਤੇ ਉੱਥੋਂ ਇੱਕ ਹਾਲੀ ਲੰਘਦਾ ਹੈ, ਠੀਕ ਹੈ, ਕਿਸਾਨ ਲੰਘਦਾ ਹੈ, ਹਾਲੀ ਲੰਘਦਾ ਹੈ, ਠੀਕ ਹੈ, ਉਹਦੀ ਜਿਹੜੇ ਆਪਣੇ ਬਲਦਾਂ ਨੂੰ, ਉਹ ਕੀ ਕਰਦਾ, ਕੀ ਲੈ ਕੇ ਲੰਘਦਾ? ਆਪਣੇ ਬਲਦ। ਉਹ ਬਲਦਾਂ ਨੂੰ ਕੀ ਕਰਦਾ? ਜਿਹੜਾ ਸੰਧੂਰ ਚੱਕ ਕੇ ਉਹਨਾਂ ਦੇ ਮੱਥੇ ਲਾ ਦਿੰਦਾ ਬਲਦਾਂ ਦੇ। ਠੀਕ ਹੈ, ਤੇ ਚਾਕੂ ਨੂੰ ਚੱਕ ਕੇ ਜਿਹੜਾ ਕੀ ਆਪਣੇ ਉਹਦੇ ਜੋ ਆਪਣੇ ਪੱਲੇ ਚੁੰਨੀ ਜੋ ਵੀ ਉਹਨੇ ਕੀਤਾ ਉਹਦੇ ਨਾਲ ਬਲ ਲੈਂਦਾ, ਤੇ ਕਹਿੰਦਾ ਮੈਂ ਇਹਦੇ ਨਾਲ ਜਿਹੜਾ ਕਿ ਤਰਬੂਜ ਕੱਟਾਂਗਾ। ਤੇ ਜਿਹੜਾ ਦਾਲ ਹੁੰਦੀ ਹੈ ਉਹ ਆਪਣੇ ਬਲਦਾਂ ਨੂੰ ਖਵਾ ਦਿੰਦਾ। ਠੀਕ ਹੈ, ਦਾਲ ਕਿਹਨੂੰ ਖਵਾਉਂਦਾ? ਬਲਦਾਂ ਨੂੰ। ਸੰਧੂਰ ਜਿਹੜਾ ਕੀ ਹੈ ਉਹਨਾਂ ਦੇ ਮਲ ਦਿੰਦਾ, ਤੇ ਥਰਡ ਚਾਕੂ ਨੂੰ ਜਿਹੜਾ ਕਿ ਉਹ ਲੈ ਕੇ ਚਲਾ ਜਾਂਦਾ ਕਿ ਇਹਦੇ ਨਾਲ ਮੈਂ ਜਿਹੜਾ ਫਲ, ਜਿਹੜਾ ਤਰਬੂਜ ਦੀ ਗੱਲ ਆਈ ਸੀ, ਉਹਨੂੰ ਕੱਟਾਂਗਾ। ਠੀਕ ਹੈ, ਵੀ ਇਹ ਜਾਦੂ ਟੂਣੇ ਵਿੱਚ ਵੀ ਵਿਸ਼ਵਾਸ ਹੁੰਦਾ। ਠੀਕ ਹੈ, ਵੀ ਆਏਗਾ ਕਿ ਮਨਸਾ ਰਾਮ ਜਾਦੂ ਟੂਣੇ 'ਚ ਵਿਸ਼ਵਾਸ ਹੁੰਦਾ ਹੈ। ਹਾਂ, ਮਨਸਾ ਰਾਮ ਜਾਦੂ ਟੂਣੇ ਦੇ ਵਿੱਚ ਵਿਸ਼ਵਾਸ ਰੱਖਦਾ ਹੈ। ਕਲੀਅਰ ਹੋ ਗਿਆ ਇਸ ਤੱਕ? ਫਿਰ ਉਸ ਤੋਂ ਬਾਅਦ ਉਹਨੇ ਕਿਹੜੇ ਵਹਿਮ ਦੀ ਗੱਲ ਕੀਤੀ ਕਿ ਇੱਕ ਦਿਨ ਜਿਹੜਾ ਕਿ ਇਹ ਲੇਖਕ ਦੇ ਨਾਲ ਜਿਹੜਾ ਕਿ ਉਹ ਬਾਹਰ ਜਾਂਦਾ ਹੈ ਘੁੰਮਣ, ਤੇ ਮਦਾਰੀ ਦਾ ਤਮਾਸ਼ਾ ਦੇਖਦੇ ਆ। ਕਿਹਦਾ ਤਮਾਸ਼ਾ ਦੇਖਣ ਜਾਂਦੇ? ਮਦਾਰੀ। ਤੇ ਮਦਾਰੀ ਉਹਨੂੰ ਕੀ ਕਹਿੰਦਾ? ਮਦਾਰੀ ਕੀ ਕਹਿੰਦਾ ਦੱਸੋ? ਹਾਂ, ਉਹਦਾ ਸਿਰੀ ਨਹੀਂ ਹੈ। ਹਾਂ, ਵੈਰੀ ਗੁੱਡ। ਮਦਾਰੀ ਉਹਨੂੰ ਕੀ ਕਹਿੰਦਾ? ਉਹਦੇ, ਠੀਕ ਹੈ, ਉਹਦੇ ਵੱਲ ਇਸ਼ਾਰਾ ਕਰਕੇ। ਮਦਾਰੀ ਜਿਹੜਾ ਕੀ ਹੈ ਉਹਦੇ ਵੱਲ ਬੇਟਾ ਇਸ਼ਾਰਾ ਕਰਕੇ ਕਹਿੰਦਾ ਹੈ ਕਿ ਉਸਦਾ ਕੀ ਹੈ? ਸਿਰ ਹੀ ਨਹੀਂ ਹੈ, ਸਿਰ ਹੀ ਨਹੀਂ ਹੈ। ਫਿਰ ਲੇਖਕ ਕਿਸ ਤਰ੍ਹਾਂ ਵਿਸ਼ਵਾਸ ਦਿਵਾਉਂਦਾ ਹੈ ਕਿ ਤੁਹਾਡਾ ਸਿਰ ਹੈ? ਹਾਂ, ਪੱਗ। ਲੇਖਕ ਕਿਸ ਤਰ੍ਹਾਂ ਵਿਸ਼ਵਾਸ ਦਿਵਾਉਂਦਾ ਹੈ ਕਿ ਤਾਇਆ ਜੀ ਪੱਗ ਕਿਹਦੇ ਉੱਤੇ ਬੰਨੀ ਜੇ? ਠੀਕ ਹੈ, ਪੱਗ ਤਾਂ ਸਿਰ ਤੇ ਬੰਨੀ ਹੁੰਦੀ ਹੈ। ਇਹ ਕਹਿ ਕੇ ਉਹਨੂੰ ਵਿਸ਼ਵਾਸ ਦਿਵਾਉਂਦਾ ਹੈ। ਠੀਕ ਹੈ, ਲੇਖਕ ਕਿਸ ਤਰ੍ਹਾਂ ਵਿਸ਼ਵਾਸ ਦਿੰਦਾ ਹੈ? ਠੀਕ ਹੈ, ਕਿ ਸਿਰ ਪੱਗ ਕਿਸ ਉੱਤੇ ਬੰਨੀ ਜੇ? ਠੀਕ ਹੈ, ਵੀ ਪੱਗ ਤਾਂ ਸਿਰ ਤੇ ਹੀ ਬੰਨੀ ਜਾਂਦੀ ਹੈ। ਕਿਸ ਤਰ੍ਹਾਂ ਵਿਸ਼ਵਾਸ ਦਿਵਾਉਂਦਾ ਹੈ ਕਿ ਪੱਗ ਤਾਂ ਤੁਸੀਂ ਜਿਹੜਾ ਕਿ ਸਿਰ ਤੇ ਹੀ ਬੰਨੀ? ਇਸ ਤਰ੍ਹਾਂ ਫਿਰ ਉਹਨੂੰ ਬੜੀ ਮੁਸ਼ਕਲ ਨਾਲ ਵਿਸ਼ਵਾਸ ਹੁੰਦਾ ਕਿ ਹਾਂ, ਵਾਕਈ ਮੇਰਾ ਸਿਰ ਹੈ। ਫਿਰ ਲਾਸਟ ਦੇ ਵਿੱਚ, ਠੀਕ ਹੈ, ਲਾਸਟ ਦੇ ਵਿੱਚ ਕਿਹੜੇ ਵਹਿਮ ਦੀ ਗੱਲ ਕੀਤੀ ਉਹਨੇ ਲੇਖਕ ਨੇ ਕਿ ਇੱਕ ਦਿਨ ਤਾਇਆ ਜਿਹੜਾ ਕਿ ਲੇਖਕ ਦੇ ਘਰ ਭੱਜਿਆ ਭੱਜਿਆ, ਠੀਕ ਹੈ, ਸਾਹ ਸਾਹ ਹੋਇਆ ਦੌੜਿਆ ਆਉਂਦਾ ਹੈ, ਤੇ ਕੀ ਕਹਿੰਦਾ ਕਿ ਕਿੰਨੇ ਬੱਕਰੀ ਪਿੱਛੇ ਲਾਈ ਹੁੰਦੀ ਹੈ? ਨਾਮ ਆਇਆ ਗੁਆਂਢੀ ਦਾ, ਕਿਹਦੇ ਕੀ ਨਾਮ ਆਇਆ ਉਹਦਾ? ਕਿੰਨਾ ਨੇ ਬੱਕਰੀ ਆਪਣੀ ਪਿੱਛੇ ਲਾਈ ਹੁੰਦੀ ਹੈ ਮਾਰਨ ਲਈ? ਮਨਸਾ ਰਾਮ ਦੇ ਇੱਕ ਨਾਮ ਆਇਆ। ਹਾਂ, ਕਿੰਨੇ ਗਿਆ? ਸ਼ਿੰਗਾਰੂ। ਵੈਰੀ ਗੁੱਡ, ਸ਼ਿੰਗਾਰੂ ਹੋਰਾਂ ਨੇ। ਜਿਹਨੇ ਤਾਂ ਚੈਪਟਰ ਧਿਆਨ ਨਾਲ ਪੜ੍ਹਿਆ ਸੁਣਿਆ ਤਾਂ ਆਨਲਾਈਨ ਪਤਾ ਚੱਲ ਰਿਹਾ ਵੀ ਕਿਹੜੇ ਕਿਹੜੇ ਬੱਚੇ ਜਿਹੜੇ ਆਂਸਰ ਦੇ ਰਹੇ ਪੜ੍ਹਿਆ। ਸ਼ਿੰਗਾਰੂ ਹੋਰਾਂ ਨੇ, ਠੀਕ ਹੈ, ਨਾਮ ਕੀ ਆਇਆ? ਸ਼ਿੰਗਾਰੂ ਹੋਰਾਂ ਨੇ ਬੱਕਰੀ ਜਿਹੜੀ ਕੀ ਹੈ, ਬੱਕਰੀ ਜਿਹੜੇ ਕੀ ਹੈ ਸਿੰਘਾਂ ਤੇ ਛੂਰੇ ਲਗਾ ਕੇ, ਠੀਕ ਹੈ, ਸਿਰ ਤੇ ਕੀ ਬੰਨਿਆ? ਛੂਰੇ ਬੰਨ ਕੇ ਉਹ ਬੱਕਰੀ ਕਿਹਦੇ ਪਿੱਛੇ ਲਗਾਈਏ? ਮਨਸਾ ਰਾਮ ਦੇ ਪਿੱਛੇ ਲਗਾਈਏ, ਤੇ ਉਹ ਬੱਕਰੀ ਜਿਹੜੀ ਕਿ ਉਹਨੂੰ ਮਾਰ ਦੇਵੇਗੀ। ਠੀਕ ਹੈ, ਠੀਕ ਹੈ, ਲੇਖਕ ਬੜਾ ਸਮਝਾਉਂਦਾ ਹੈ ਪਰ ਉਹ ਸਮਝ ਨਹੀਂ ਆਉਂਦੀ। ਭਾਵ ਕਿ ਇਸ ਲੇਖ ਦਾ, ਠੀਕ ਹੈ, ਲੇਖਕ ਨੇ ਕੀ ਸਾਨੂੰ ਸਿੱਖਿਆ ਆਉਂਦੀ ਕਿ ਵਹਿਮੀ ਇਨਸਾਨ ਨੂੰ ਕੀ ਸਿੱਖਿਆ ਮਿਲੀ ਕਿ ਵਹਿਮੀ ਇਨਸਾਨ ਨੂੰ ਆਪਾਂ ਜਿੰਨਾ ਮਰਜ਼ੀ ਸਮਝਾਉਣ ਦੀ ਕੋਸ਼ਿਸ਼ ਕਰ ਲਈਏ, ਦਲੀਲਾਂ ਦੇ ਰਹੀ, ਠੀਕ,
ਠੀਕ ਹੈ ਉਹਦਾ ਵਹਿਮ ਜਿਹੜਾ ਕਿ ਦੂਰ ਹੀ ਨਹੀਂ ਹੁੰਦਾ। ਠੀਕ ਹੈ ਹੌਲੀ ਹੌਲੀ ਦਲੀਲਾਂ ਦੇ ਕੇ ਸਮਝਾ ਕੇ ਇਹਦੇ ਵਹਿਮ ਨੂੰ ਅਸੀਂ ਹੌਲੀ ਹੌਲੀ ਦੂਰ ਕਰ ਸਕਦੇ ਹਾਂ। ਠੀਕ ਹੈ ਪਰ ਜਿਹੜਾ ਅਕਲਮੰਦ ਇਨਸਾਨ ਹੁੰਦਾ ਹੈ, ਸਮਝਦਾਰ ਇਨਸਾਨ ਹੈ, ਠੀਕ ਹੈ ਵਹਿਮੀ ਇਨਸਾਨ ਨਾਲ ਜ਼ਿਆਦਾ ਜਿਹੜਾ ਕਿ ਇਹ ਜਿਹੜਾ ਕਿ ਜ਼ਿਆਦਾ ਉਹਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕਰਦਾ। ਜਿਹੜਾ ਅਕਲਮੰਦ ਇਨਸਾਨ ਹੋਏਗਾ, ਸਮਝਦਾਰ ਹੋਏਗਾ, ਠੀਕ ਹੈ ਉਹ ਜਿਹੜੀ ਕਿ ਉਹਦੀਆਂ ਜਦੇ ਉਹਨਾਂ ਨੂੰ ਜ਼ਿਆਦਾ ਜਿਹੜੀ ਕਿ ਉਹਦੀ ਗੱਲਾਂ ਵਿੱਚ ਨਹੀਂ ਆਏਗਾ ਜਾਂ ਉਹਦੇ ਵਹਿਮਾਂ ਨੂੰ ਦੂਰ ਕਰਨ ਦੀ ਕੋਸ਼ਿਸ਼ ਨਹੀਂ ਕਰੇਗਾ, ਕਿਉਂਕਿ ਉਹਨੂੰ ਪਤਾ ਹੈ ਸਮਝਦਾ ਇਨਸਾਨ ਨੂੰ, ਠੀਕ ਹੈ ਇਨਸਾਨ ਵਹਿਮੀ ਹੈ। ਠੀਕ ਹੈ ਜਿੰਨੀਆਂ ਮਰਜ਼ੀ ਇਹਨੂੰ ਦਲੀਲਾਂ ਦੇ ਲਵਾਂ, ਸਮਝਾ ਲਵਾਂ, ਉਹਨੂੰ ਸਮਝ ਨਹੀਂ ਆਉਂਦੀ। ਜਿਹੜਾ ਅਕਲਮੰਦ ਇਨਸਾਨ ਹੈਗਾ ਉਹ ਵਹਿਮੀ ਇਨਸਾਨ ਤੋਂ ਥੋੜਾ ਦੂਰ ਹੀ ਰਹੇਗਾ। ਠੀਕ ਹੈ ਤੇ ਇਸ ਪਾਠ ਦੇ ਵਿੱਚ ਸਾਨੂੰ ਇਹ ਵੀ ਸਿੱਖਿਆ ਸੀਗੀ ਕਿ ਸਾਨੂੰ ਜਿਹੜਾ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਫਸਣਾ ਚਾਹੀਦਾ। ਠੀਕ ਹੈ ਅੱਜ ਦੇ ਮਾਡਰਨ ਜ਼ਮਾਨੇ ਦੇ ਵਿੱਚ ਸਾਨੂੰ ਵਹਿਮਾਂ ਭਰਮਾਂ ਤੋਂ ਕੀ ਰਹਿਣਾ ਚਾਹੀਦਾ, ਦੂਰ ਹੀ ਰਹਿਣਾ ਚਾਹੀਦਾ ਹੈ। ਕਲੀਅਰ ਹੋ ਗਈ ਅੱਛੀ ਤਰ੍ਹਾਂ ਸਮਝ ਆ ਗਈ ਬੇਟਾ ਸਭ ਨੂੰ? ਠੀਕ ਹੈ ਹੁਣ ਤਾਂ ਬੇਟਾ ਮੈਂ ਇੱਕ ਹੀ ਕੁਐਸਚਨ ਕਰਵਾਤਾ 1 marks ਵਾਲਾ। ਠੀਕ ਹੈ ਠੀਕ ਹੈ ਮੈਂ ਕੋਈ ਵੀ ਕੁਐਸਚਨ ਛੱਡਿਆ ਨਹੀਂ ਹੈ ਕਿ ਤੁਹਾਨੂੰ MCQ ਦੇ ਵਿੱਚ ਆਵੇ, ਤੁਸੀਂ ਨਾ ਕਰ ਸਕੋ ਕਰੋ ਕਰੋ। ਆਪਾਂ ਕੁਝ ਰੂਲਸ ਕਰਵਾਏ ਸੀ ਨਾ, ਇੱਕ ਤਾਂ ਬਲੈਂਕਸ ਦੇ ਰੂਪ ਵਿੱਚ ਵੀ ਆ ਸਕਦੇ ਆ ਆਪਸ਼ਨ ਦੇ ਕੇ। ਠੀਕ ਹੈ ਜ਼ਰੂਰੀ ਨਹੀਂ ਹੈ ਸਿੰਪਲ, ਸਿਰਫ ਕੀ ਹੈ ਸ਼ੁੱਧ ਸਹੀ ਸ਼ੁੱਧ ਚੁਣੋ। ਠੀਕ ਹੈ MCQ ਕਿੱਦਾਂ ਆਏਗਾ, ਸਹੀ ਸ਼ੁੱਧ ਸ਼ਬਦ ਚੁਣੋ। ਠੀਕ ਹੈ ਚਾਰ ਚਾਰ ਆਪਸ਼ਨ ਦਿੱਤੇ ਹੋਣਗੇ, ਤੁਸੀਂ ਉਹਦੇ ਵਿੱਚੋਂ ਕਰੈਕਟ ਆਪਸ਼ਨ ਚੁਣਨੀ ਹੈ। ਠੀਕ ਹੈ ਪ੍ਰੋਪਰ ਪੈਰੀ ਹਾਹਾਈ ਵਾਲਾ ਵੀ ਹੋ ਸਕਦਾ ਹੈ, ਬਲੈਂਕਸ ਕੋਈ ਗਲਤ ਕੁਐਸਚਨ ਦੇ ਕੇ ਵੀ ਦਿੱਤੀ ਜਾ ਸਕਦੀ ਹੈ। ਠੀਕ ਹੈ ਕੋਈ ਵੀ ਕੁਐਸਚਨ ਬਲੈਂਕਸ ਦੇ ਕੇ, ਠੀਕ ਹੈ ਗਲਤ ਆਪਸ਼ਨ ਦੇ ਕੇ, ਠੀਕ ਹੈ 3 ਗਲਤ ਆਪਸ਼ਨ ਹੋਣਗੇ, ਕਰੈਕਟ ਆਪਸ਼ਨ ਹੋਏਗਾ ਚੂਜ਼ ਕਰਨੀ ਹੋਏਗੀ ਜਾਂ ਸਪੈਲਿੰਗ ਕਰੈਕਟ ਕਰਨੇ ਹੋਣਗੇ। ਠੀਕ ਹੈ ਜਿਵੇਂ ਮੈਂ ਤੁਹਾਨੂੰ ਕਰਵਾਉਣੀ, 1 second ਸ਼ੁੱਧ ਗਲਤ ਸੁਣ ਲਓ। ਪਾਣੀ ਦੀ ਡੈਸ਼ ਨਾ ਕਰੋ, ਪਾਣੀ ਦੀ ਡੈਸ਼ ਨਾ ਕਰੋ ਆਪਸ਼ਨ ਹੈ। ਫਜ਼ੂਲ ਐੜਾ ਬਰਬਾਦ ਕੀੜੀ ਬਰਬਾਦੀ ਸੱਸਾ ਉਪਰੋਕਤ ਸਾਰੇ ਹਾਂ ਬਰਬਾਦੀ। ਠੀਕ ਹੈ ਪਾਣੀ ਦੀ ਫਜ਼ੂਲ ਨਾ ਕਰੋ ਵੀ ਗਲਤ ਹੈ। ਠੀਕ ਹੈ ਪਾਣੀ ਦੀ ਬਰਬਾਦ ਨਾ ਕਰੋ ਵੀ ਬੰਦਾ ਨੇ। ਠੀਕ ਹੈ ਪਾਣੀ ਦੀ ਦੇਖੋ ਸੇ, ਠੀਕ ਹੈ ਮਿਲਦੇ ਜੁਲਦੇ ਹੀ ਹੈ ਨਾ, ਠੀਕ ਹੈ ਇਸ ਤਰ੍ਹਾਂ ਆਣਗੇ। ਠੀਕ ਹੈ ਪਾਣੀ ਦੀ ਕੀ ਨਾ ਕਰੋ, ਬਰਬਾਦੀ ਨਾ ਕਰੋ, ਕਰੈਕਟ ਆਪਸ਼ਨ ਈੜੀ। ਠੀਕ ਹੈ ਈੜੀ ਤੇ ਤੁਸੀਂ ਟਿਕ ਲਗਾਉਣਾ ਹੈ। ਨੈਕਸਟ ਹੈ 2nd ਬੱਚੇ ਡੈਸ਼ ਸਮੇਂ ਖੇਡਦੇ ਹਨ, ਕੂੜਾ ਹੈ ਸੱਸੇ ਉੱਪਰ ਡਿੱਪੀ ਜੱਜਾ। ਠੀਕ ਹੈ ਐੜਾ ਸੱਸੇ ਉੱਤੇ ਡਿੱਪੀ ਜੱਜਾ ਈੜੀ ਦਿਨੇ ਸੱਸਾ ਕੋਈ ਨਹੀਂ ਕਿਹੜਾ ਆਏਗਾ, ਐੜਾ ਸਾਂਝ ਵਾਲਾ। ਠੀਕ ਹੈ ਬੱਚੇ ਸਾਂਝ ਸਮੇਂ ਖੇਡਦੇ ਹਨ। ਠੀਕ ਹੈ ਇਸ ਤਰ੍ਹਾਂ ਆਪਸ਼ਨ ਆਣੀ ਹੈ। ਠੀਕ ਹੈ ਪੈਰੀ ਹਾਹੇ ਵਾਲੇ ਵੀ ਆ ਸਕਦੇ ਹੈ। ਠੀਕ ਹੈ ਇੱਕ ਵਾਰ ਤੇ ਪੈਰੀ ਹਾਹਾ ਪਿਆ, ਦੂਜੇ ਤੇ ਨਹੀਂ ਪਿਆ। ਠੀਕ ਹੈ ਜਾਂ ਪ੍ਰੋਕਰ, ਠੀਕ ਹੈ ਊੜਾ ਤੇ ਐੜਾ ਦੋਨੋਂ, ਜਾਂ ਊੜਾ ਤੇ ਐੜਾ ਚ ਕੋਈ ਵੀ ਨਹੀਂ। ਠੀਕ ਹੈ ਪੈਰੀ ਹਾਹੇ ਵਾਲੇ ਆ ਸਕਦੇ ਹੈ, ਜੱਜੇ ਝੱਜੇ ਵਾਲੇ, ਗੱਗੇ ਘੱਗੇ ਵਾਲੇ। ਠੀਕ ਹੈ ਕਰਵਾਏ ਨਾ ਸਾਰੇ, ਗੱਗੇ ਦੀ ਥਾਂ ਤੇ ਘੱਗਾ, ਗੱਗੇ ਦੀ ਥਾਂ ਤੇ ਘੱਗਾ, ਕੋਈ ਵੀ ਆਪਸ਼ਨ ਹੈ। ਬਲੈਂਕਸ ਦੇ ਰੂਪ ਵਿੱਚ ਤੁਹਾਨੂੰ ਐਗਜ਼ਾਮ ਦੇ ਵਿੱਚ ਆਏਗੀ ਆਏਗੀ। ਠੀਕ ਹੈ ਬਲੈਂਕਸ ਦੇ ਰੂਪ ਵਿੱਚ ਵੀ ਆਣਗੇ, ਤੇ ਦੂਸਰਾ ਜਿਹੜਾ ਕਿ ਸਿੰਪਲ ਜਿਹੜਾ ਕਿ ਕੋਈ 4 word ਦੇ ਕੇ ਉਹ ਚੋਂ ਤੁਸੀਂ ਕਰੈਕਟ ਸ਼ਬਦ ਚੁਣਨਾ ਹੋਏਗਾ। ਠੀਕ ਹੈ ਜਿਵੇਂ ਕਰੈਕਟ ਹੈ ਹਾਜ਼ਿਰ, ਸ਼ੁੱਧ ਸ਼ਬਦ ਚੁਣਨੇ ਹੈ, ਐੜਾ ਆਕਾਸ਼
ईड़ी, ईमानदार, सस्सा, उपरोक्त कोई नहीं। शुद्ध शब्द चुनो, उड़ा बोलो। उड़ा, एनी अदर? उड़ा कोई नहीं। वेरी गुड। ठीक है, कोई नहीं क्योंकि हाजिर नहीं होता, हाजिर होता है। ठीक है, प्रॉपर कोई भी नहीं है, हाजिर नहीं, हाजिर होता है। आकाश तो पता ही, ये दो दीर्घ मात्रा कट्ठिया नहीं लगदियां, नहीं ना लगदियां, दसिया ना, दो कन्ने कट्ठे नहीं लगते। ईमानदार भी ऐदा ही है, दीर्घ मात्रा ही है। वेट, ये भी दीर्घ मात्रा ही है। बिहारी की दीर्घ मात्रा है, दीर्घ मात्रा प्लस कन्ना कट्ठे नहीं लगते, ये दोनों दीर्घ मात्रा ही हो गई अभी। ठीक है, अभी दो दीर्घ, बिहारी भी दीर्घ मात्रा ही है। ठीक है, कन्ना तो पता ही तुम्हें, बिहारी भी दीर्घ, दो दीर्घ मात्रा भी कट्ठिया नहीं लगती है, इसका क्या भी गलत है। ठीक है, कोई भी नहीं ठीक, यानी कि प्रॉपर कोई भी नहीं। ठीक है, ये ध्यान रखना है, जो ही नहीं कोई भी ऑप्शन हो सकती है। क्लियर है बेटा, ऑनलाइन वाले बच्चों को? ठीक है, इस करके जब भी तुम बेटा एग्जाम के विच, टेस्ट के विच शुद्ध करो, हाँ तुम सारे ऑप्शन को ध्यान ना दो बारी पढ़ के फिर ही टिक लगाने हैं। ठीक है, क्लियर है? क्लियर है बेटा सब नु? ओके बेटा, बाय बाय बेटा।